ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਰਲਡ ਨਿਊਜ਼ ਦੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਹੈਡਲਾਈਨਸ ਦੇ ਨਾਲ। ਲੱਖਾਂ ਰੁਪਏ ਏਜੰਟਾਂ ਨੂੰ ਦੇ ਕੇ ਨਿਊਜ਼ੀਲੈਂਡ ਗਏ ਭਾਰਤੀ ਨੌਜਵਾਨਾਂ ਦੇ ਟੁੱਟੇ ਸੁਪਨੇ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਹੋਏ ਮਜਬੂਰ। ਕਾਰਮੋਨਾ ਦੇ ਆਖਰੀ ਪਲਾਂ ਦੇ ਗੋਲ ਦੇ ਨਾਲ ਸਪੇਨ ਔਰਤ ਵਿਸ਼ਵ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ। ਸੈਮੀਫਾਈਨਲ ਦੇ ਵਿੱਚ ਸਵੀਡਨ ਨੂੰ 2-1 ਨਾਲ ਦਿੱਤੀ ਮਾਤ। ਅਮਰੀਕਾ ਦੇ ਹਵਾਈ ਸੂਬੇ ਦੇ ਜੰਗਲਾਂ ਦੇ ਵਿੱਚ ਲੱਗੀ ਭਿਆਨਕ ਅੱਗ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਹੋਈ 110। ਬਾਈਡਨ ਦੇ ਵੱਲੋਂ ਅਗਲੇ ਹਫ਼ਤੇ ਦੌਰਾ ਕਰਨ ਦਾ ਕੀਤਾ ਗਿਆ ਦਾਅਵਾ। ਤਾਲਿਬਾਨ ਦੇ ਸ਼ਾਸਨ ਤੋਂ ਨਾਖੁਸ਼ ਅਫਗਾਨੀ ਪ੍ਰਵਾਸੀ। ਪਾਕਿਸਤਾਨੀ ਰਾਜਧਾਨੀ ਇਸਲਾਮਾਬਾਦ ਵਿੱਚ ਤਾਲਿਬਾਨ ਖਿਲਾਫ ਕੀਤਾ ਗਿਆ ਪ੍ਰਦਰਸ਼ਨ। ਅੰਤਰਰਾਸ਼ਟਰੀ ਭਾਈਚਾਰੇ ਤੋਂ ਸਹਿਯੋਗ ਦੀ ਕੀਤੀ ਮੰਗ। ਤੇੜੂ ਖਬਰਾਂ ਵਿਸਤਾਰ ਦੇ ਨਾਲ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਸੁਨਹਿਰੀ ਭਵਿੱਖ ਦੀ ਆਸ ਦੇ ਵਿੱਚ ਲੱਖਾਂ ਰੁਪਏ ਏਜੰਟਾਂ ਨੂੰ ਦੇ ਕੇ ਇੰਪਲੋਇਰ ਵਰਕ ਵੀਜ਼ੇ ਉੱਤੇ ਨਿਊਜ਼ੀਲੈਂਡ ਗਏ ਕਰੀਬ 150 ਤੋਂ ਵੱਧ ਭਾਰਤੀ ਨੌਜਵਾਨਾਂ ਦੇ ਸੁਪਨੇ ਟੁੱਟ ਚੁੱਕੇ ਨੇ। ਉੱਥੇ ਹੀ ਉਹ ਇਸ ਸਮੇਂ ਨਰਕ ਭਰੀ ਜ਼ਿੰਦਗੀ ਵੀ ਜੂ ਰਹੇ ਨੇ। ਇੱਕ ਸਮਾਚਾਰ ਏਜੰਸੀ ਨਾਲ ਗੱਲਬਾਤ ਕਰਦਿਆਂ ਖੇਤਰ ਦੇ ਵਿੱਚ 3 ਬੈਡਰੂਮਾਂ ਵਾਲੇ 2 ਵੱਖ-ਵੱਖ ਘਰਾਂ ਦੇ ਵਿੱਚ ਰਹਿ ਰਹੇ ਦੱਖਣੀ ਭਾਰਤੀ ਅਤੇ ਪੰਜਾਬੀ ਨੌਜਵਾਨਾਂ ਨੇ ਦੱਸਿਆ ਹੈ ਕਿ ਉਹ ਜਿਸ ਕੰਪਨੀ ਦੇ ਨਾਲ ਐਗਰੀਮੈਂਟ ਕਰਕੇ 3 ਸਾਲ ਦੇ ਵੀਜ਼ੇ ਉੱਤੇ ਨਿਊਜ਼ੀਲੈਂਡ ਆਏ ਸਨ, ਉਸ ਕੰਪਨੀ ਨੇ ਰਹਿਣ ਦੇ ਲਈ ਘਰ ਤਾਂ ਦਿੱਤਾ, ਪਰ ਇੱਕ ਘਰ ਦੇ ਵਿੱਚ 30 ਤੋਂ 35 ਵਿਅਕਤੀਆਂ ਨੂੰ ਠਹਿਰਾਇਆ ਗਿਆ ਹੈ, ਜਦੋਂ ਕਿ ਇਹਨਾਂ ਘਰਾਂ ਦੇ ਵਿੱਚ 6 ਤੋਂ 8 ਵਿਅਕਤੀ ਹੀ ਰਹਿ ਸਕਦੇ ਨੇ। ਉਹਨਾਂ ਦੱਸਿਆ ਹੈ ਕਿ ਦੱਖਣੀ ਭਾਰਤ ਤੋਂ ਆਏ ਕਾਮੇ ਕਰੀਬ 7 ਲੱਖ ਤੋਂ 10 ਲੱਖ ਰੁਪਏ ਅਤੇ ਦੁਬਈ ਤੋਂ ਆਏ ਕਾਮੇ 12 ਤੋਂ 20 ਲੱਖ ਰੁਪਏ ਏਜੰਟਾਂ ਨੂੰ ਦੇ ਕੇ ਚੰਗੇ ਭਵਿੱਖ ਦੀ ਆਸ ਦੇ ਵਿੱਚ ਨਿਊਜ਼ੀਲੈਂਡ ਆਏ ਸਨ। ਪਰ ਮੌਜੂਦਾ ਹਾਲਾਤਾਂ ਵਿੱਚ ਹੁਣ ਉਹਨਾਂ ਦੇ ਕੋਲ ਨਾ ਤਾਂ ਕੰਮ ਹੈ ਤੇ ਨਾ ਹੀ ਖਾਣ ਪੀਣ ਦਾ ਰਾਸ਼ਨ, ਅਤੇ ਉਹ ਇੱਕ ਘਰ ਦੇ ਵਿੱਚ 30-35 ਵਿਅਕਤੀ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ। ਇਸ ਮੌਕੇ ਹਾਜ਼ਰ ਪ੍ਰਵਾਸੀਆਂ ਦੇ ਹੱਕਾਂ ਦੀ ਆਵਾਜ਼ ਚੁੱਕਣ ਵਾਲੀਆਂ ਜਥੇਬੰਦੀਆਂ ਨੇ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। 3 days we are not, we don't have nothing to eat, only just drinking water. No food. No food, nothing. No food, sir. Only drinking water. Drinking water. Well, you guys took $20,000 from us to get a job. Well, you promised us you give a better life here. There's no better life here. Like a beggars, we are going to the temple and eating the food there. I'm a Christian. I can't able to go to the temple, Hindu temple, but I'm going because I need a food. 3 months we have been suffering here. We didn't send even $1 also to my family and my children. How can they eat? In terms of work visa schemes, scam schemes, this is really at another level. Once the investigation is complete, if the charges are proven, we will prosecute and we will take serious action against any offenders. It makes me sad for the integrity of the system being called into question, because there are a large number of employers and people who come to this country and have a positive experience, and I don't believe that these people have had a positive experience. We have about 27,000 accredited employers. We have about 77,000 workers here in New Zealand under visas under that scheme. The vast majority are working fine. Because you told that you have a better life in New Zealand, you can settle with the family here, your children have a good education here. Where is it? Like this? Like this? Everybody sleeping like this? ਤੇ ਉਧਰ ਵੂਮਨ ਵਿਸ਼ਵ ਕੱਪ ਦੇ ਵਿੱਚ ਸਪੇਨ ਦੀਆਂ ਸੰਭਾਵਨਾਵਾਂ ਅਲੈਕਸੀਆ ਪੁਟੇਲਾਸ ਦੀ ਫਿਟਨੈਸ ਉੱਤੇ ਟਿਕੀਆਂ ਜਾਪਦੀਆਂ ਨੇ। 2 ਵਾਰ ਦੀ ਬੈਲਨ ਡੀ ਔਰ ਜੇਤੂ ਅਲੈਕਸੀਆ ਪੁਟੇਲਾਸ ਬੇਸ਼ੱਕ ਇਸ ਵਾਰ ਦੇ ਵਿਸ਼ਵ ਕੱਪ ਦੇ ਵਿੱਚ ਚੰਗਾ ਪ੍ਰਦਰਸ਼ਨ ਨਹੀਂ ਕਰ ਸਕੀ, ਪਰ ਇਸ ਦੇ ਬਾਵਜੂਦ ਸਪੇਨ ਨੇ ਵਿਸ਼ਵ ਕੱਪ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਲਿਆ ਹੈ। ਓਲਗਾ ਕਾਰਮੋਨਾ ਦੇ 99 ਮਿੰਟ ਦੇ ਵਿੱਚ ਕੀਤੇ ਗਏ ਗੋਲ ਦੀ ਮਦਦ ਨਾਲ ਸਪੇਨ ਨੇ ਬੀਤੇ ਦਿਨੀ ਇੱਥੇ ਸਵੀਡਨ ਨੂੰ 2-1 ਨਾਲ ਹਰਾ ਕੇ ਔਰਤ ਵਿਸ਼ਵ ਕੱਪ ਫੁੱਟਬਾਲ ਚੈਂਪੀਅਨਸ਼ਿਪ ਦੇ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ। ਜਾਪਾਨ ਤੋਂ ਮਿਲੀ ਹਾਰ ਤੋਂ ਬਾਅਦ ਸਪੇਨ ਦੇ ਕੋਚ ਜਾਰਜ ਵਿਲਾਡਾ ਨੇ ਕੁਝ ਸਖਤ ਫੈਸਲੇ ਲਏ। 2 ਵਾਰ ਦੇ ਬੈਲਨ ਡੀ ਔਰ ਜੇਤੂ ਅਲੈਕਸਿਸ ਪੁਟੇਲਾਸ ਨੂੰ ਬੈਂਚ ਉੱਤੇ ਰੱਖਿਆ ਗਿਆ ਸੀ। ਸ਼ੁਰੂਆਤੀ ਲਾਈਨ ਅਪ ਦੇ ਵਿੱਚ 5 ਬਦਲਾਅ ਕੀਤੇ ਗਏ ਸਨ, ਜਿਸ ਕਾਰਨ ਸ਼ਾਨਦਾਰ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਫੀਫਾ ਰੈਂਕਿੰਗ ਦੇ ਵਿੱਚ 7ਵੇਂ ਨੰਬਰ ਦੀ ਟੀਮ ਸਪੇਨ ਦੇ ਕੋਲ ਹੁਣ ਪਹਿਲੀ ਵਾਰ ਵਿਸ਼ਵ ਚੈਂਪੀਅਨ ਬਣਨ ਦਾ ਮੌਕਾ ਹੋਵੇਗਾ। ਦੂਜੇ ਨੰਬਰ ਦੀ ਟੀਮ ਸਵੀਡਨ ਦੇ ਬਾਹਰ ਹੋਣ ਨਾਲ ਸਪੇਨ ਹੁਣ ਟੂਰਨਾਮੈਂਟ ਦੀ ਸਭ ਤੋਂ ਉੱਚੀ ਰੈਂਕਿੰਗ ਵਾਲੀ ਟੀਮ ਬਣ ਗਈ ਹੈ। ਵਿਸ਼ਵ ਕੱਪ ਦੇ ਵਿੱਚ ਸਵੀਡਨ ਦਾ ਇਹ 5ਵਾਂ ਸੈਮੀਫਾਈਨਲ ਮੈਚ ਸੀ।
ਇਨ੍ਹਾਂ ਵਿੱਚੋਂ 4 ਦੇ ਵਿੱਚ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਦੋਵੇਂ ਟੀਮਾਂ 80 ਮਿੰਟ ਤੱਕ ਗੋਲ ਰਹਿਤ ਰਹੀਆਂ ਅਤੇ ਮੈਚ ਦੇ ਤਿੰਨੋਂ ਗੋਲ ਆਖਰੀ 10 ਮਿੰਟਾਂ ਵਿੱਚ ਕੀਤੇ ਗਏ। ਨੀਦਰਲੈਂਡ ਦੇ ਖਿਲਾਫ ਕੁਆਰਟਰ ਫਾਈਨਲ ਦੇ ਵਿੱਚ ਵਾਧੂ ਸਮੇਂ ਦੇ ਵਿੱਚ ਫੈਸਲਾਕੁਨ ਗੋਲ ਕਰਨ ਵਾਲੀ 19 ਸਾਲਾ ਸਲਮਾ ਨੇ ਸਵੀਡਨ ਖਿਲਾਫ 81ਵੇਂ ਮਿੰਟ ਦੇ ਵਿੱਚ ਗੋਲ ਕਰਕੇ ਸਪੇਨ ਨੂੰ ਚੜ੍ਹਤ ਵਿਖਾਈ। ਸਪੇਨ ਦੀ ਖੁਸ਼ੀ ਹਾਲਾਂਕਿ ਥੋੜ੍ਹੇ ਸਮੇਂ ਲਈ ਰਹੀ ਕਿਉਂਕਿ ਰੇਬੇਕਾ ਨੇ 88ਵੇਂ ਮਿੰਟ ਦੇ ਵਿੱਚ ਸਵੀਡਨ ਲਈ ਬਰਾਬਰੀ ਦਾ ਗੋਲ ਕੀਤਾ, ਪਰ ਮੈਚ ਦੇ ਵਿੱਚ ਅਜੇ ਵੀ ਉਤਸ਼ਾਹ ਬਾਕੀ ਸੀ। 90 ਸਕਿੰਟ ਬਾਅਦ ਕਾਰਮੋਨਾ ਨੇ ਸਵੀਡਨ ਦੀ ਗੋਲਕੀਪਰ ਜੇਸੀਰਾ ਨੂੰ ਚਕਮਾ ਦੇ ਕੇ ਫੈਸਲਾਕੁਨ ਗੋਲ ਕਰ ਦਿੱਤਾ। ਅਮਰੀਕਾ ਦੇ ਹਵਾਈ ਸੂਬੇ ਦੇ ਜੰਗਲਾਂ ਦੇ ਵਿੱਚ ਲੱਗੀ ਭਿਆਨਕ ਅੱਗ ਨਾਲ ਮਰਨ ਵਾਲਿਆਂ ਦੀ ਗਿਣਤੀ ਵੱਧ ਕੇ 110 ਤੱਕ ਪਹੁੰਚ ਚੁੱਕੀ ਹੈ। ਰਾਸ਼ਟਰਪਤੀ ਜੋ ਬਾਈਡਨ ਨੇ ਕਿਹਾ ਹੈ ਕਿ ਉਹ ਅਗਲੇ ਹਫ਼ਤੇ ਹਵਾਈ ਦਾ ਦੌਰਾ ਕਰਨਗੇ, ਪਰ ਉਹਨਾਂ ਨੇ ਕਿਹਾ ਹੈ ਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੀ ਯਾਤਰਾ ਨਾਲ ਬਚਾਅ ਕਾਰਜਾਂ ਦੇ ਵਿੱਚ ਕੋਈ ਰੁਕਾਵਟ ਪਵੇ। ਸੂਬਾਈ ਗਵਰਨਰ ਜੋਸ਼ ਗ੍ਰੀਨ ਨੇ ਕਿਹਾ ਹੈ ਕਿ ਅਮਰੀਕਾ ਦੇ ਇਤਿਹਾਸ ਦੇ ਵਿੱਚ ਜੰਗਲਾਂ ਦੇ ਵਿੱਚ ਅੱਗ ਲੱਗਣ ਦੀ ਇਹ ਸਭ ਤੋਂ ਭਿਆਨਕ ਘਟਨਾ ਹੈ। ਗ੍ਰੀਨ ਨੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ 110 ਲੋਕਾਂ ਦੇ ਮਰਨ ਦੀ ਪੁਸ਼ਟੀ ਹੋ ਚੁੱਕੀ ਹੈ। ਅਸੀਂ ਜੰਗਲਾਂ ਦੀ ਅੱਗ ਉੱਤੇ ਕਾਬੂ ਪਾਉਣ ਅਤੇ ਲੋਕਾਂ ਨੂੰ ਬਚਾਉਣ ਲਈ ਵਾਧੂ ਫੋਰਸ ਤਾਇਨਾਤ ਕਰ ਰਹੇ ਹਾਂ। So we'll start with where we are in general. 110 individuals have been confirmed deceased. 38% of the territory has been covered. They are adding a significant force on the ground. So they are now up to 30 dogs. They'll move to 40. There's now going to be another 225 relief individuals coming. That's 3 teams of 75. The capacity is increasing continuously to make sure that we can go to every corner of the disaster site. This is unprecedented. No one has ever seen this that is alive today. Not this size, not this number, not this volume, and we're not done. And let me say, address that devastating wildfires, some of which are still burning in Hawaii. They've claimed the lives of 99 people so far, and they haven't cleaned things up yet. The deadliest wildfire in more than 100 years. A whole city destroyed. Generations of native Hawaiian history turned into ruin. I've spoken to Governor Josh Green multiple times and reassured him the state will have everything it needs from the federal government. I immediately approved the governor's request for expedited major disaster declaration. That's a fancy word of saying whatever you need, you're going to get. And that'll get aid into the hands of people who desperately need it, who have lost their loved ones, who have lost their homes, their livelihoods, who've been damaged and destroyed. And think about this. All that area they got to plow up. They can't do it now because they don't know how many bodies are there. They don't know what's left. Imagine being a mom or dad, wondering where your child is. Imagine being a husband or wife, a mother or father. It's really tough stuff. Almost 500 federal personnel have been deployed to Maui to help communities and survivors get back on their feet. FEMA, search and rescue teams are sifting through the ashes in that 5-mile area that you've seen on television has been burned. It's painstaking work. It takes time. It's nerve-wracking. ਕਿ ਅੱਜ ਦੀ ਤਰੀਕ ਦੇ ਵਿੱਚ ਸਿਨੇਮਾ ਸਮਾਜ ਦੇ ਵਿੱਚ ਪ੍ਰੋਪੇਗੈਂਡਾ ਦਾ ਇੱਕ ਹਥਿਆਰ ਬਣ ਚੁੱਕਿਆ ਹੈ। ਹਾਲ ਹੀ ਦੇ ਵਿੱਚ ਆਈ ਇੱਕ ਫਿਲਮ ਦੀ ਕੇਰਲਾ ਸਟੋਰੀ ਦੇ ਰਿਲੀਜ਼ ਹੋਣ ਤੋਂ ਬਾਅਦ ਤੋਂ ਬਹਿਸ ਮੁੜ ਛਿੜ ਚੁੱਕੀ ਹੈ। ਇਸ ਤੋਂ ਪਹਿਲਾਂ ਅਜਿਹਾ ਕਸ਼ਮੀਰ ਫਾਈਲਸ ਦੀ ਰਿਲੀਜ਼ ਮੌਕੇ ਹੋਇਆ ਸੀ। ਵਿਰੋਧੀ ਧਿਰ ਦੇ ਕਈ ਨੇਤਾਵਾਂ ਦਾ ਕਹਿਣਾ ਸੀ ਕਿ ਇਸਲਾਮ ਵਿਰੋਧੀ ਪ੍ਰਚਾਰ ਕੁਝ ਫਿਲਮਾਂ ਦਾ ਮੁੱਖ ਨੈਰੇਟਿਵ ਬਣ ਚੁੱਕਿਆ ਹੈ, ਜਿਸ ਦਾ ਸਿਆਸੀ ਫਾਇਦਾ ਚੁੱਕਣ ਦੀ ਕੋਸ਼ਿਸ਼ ਸੱਤਾਧਾਰੀ ਪਾਰਟੀ ਕਰ ਰਹੀ ਹੈ। ਫਿਲਮ ਨਿਰਦੇਸ਼ਕ ਸੁਦੀਪਤੋ ਸੇਨ ਦੁਆਰਾ ਨਿਰਦੇਸ਼ਿਤ ਦਾ ਕੇਰਲਾ ਸਟੋਰੀ ਸ਼ਾਲਿਨੀ, ਨੀਮਾ ਅਤੇ ਗੀਤਾਂਜਲੀ ਨਾਮ ਦੀਆਂ ਕੁੜੀਆਂ ਉੱਤੇ ਆਧਾਰਿਤ ਹੈ, ਜੋ ਨਰਸਾਂ ਬਣਨ ਦੇ ਸੁਪਨੇ ਨਾਲ ਘਰ ਤੋਂ ਦੂਰ ਇੱਕ ਕਾਲਜ ਆਉਂਦੀਆਂ ਨੇ, ਜਿੱਥੇ ਉਹਨਾਂ ਦੀ ਮੁਲਾਕਾਤ ਆਸਿਫਾ ਨਾਲ ਹੁੰਦੀ ਹੈ। ਆਸਿਫਾ ਇੱਕ ਕੱਟੜਪੰਥੀ ਹੈ ਅਤੇ ਜਿਵੇਂ ਜਿਵੇਂ ਕਹਾਣੀ ਅੱਗੇ ਵੱਧਦੀ ਹੈ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਕੁੜੀਆਂ ਨੂੰ ISIS ਦੇ ਵਿੱਚ ਭੇਜਣ ਦਾ ਕੰਮ ਕਰਦੀ ਹੈ। ਫਿਲਮ ਵਿਖਾਉਂਦੀ ਹੈ ਕਿ ਕਿਵੇਂ ਆਸਿਫਾ ਆਪਣੇ ਸਾਥੀਆਂ ਦੀ ਮਦਦ ਨਾਲ 3 ਕੁੜੀਆਂ ਦਾ ਬ੍ਰੇਨ ਵਾਸ਼ ਕਰਦੀ ਹੈ ਤੇ ਉਹਨਾਂ ਨੂੰ ਆਪਣਾ ਧਰਮ ਬਦਲਣ ਦੇ ਲਈ ਮਨਾਉਂਦੀ ਹੈ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਸਿਨੇਮਾ ਬਾਰੇ ਪੜ੍ਹਾਉਣ ਵਾਲੀ ਪ੍ਰੋਫੈਸਰ ਭਾਸਕਰ ਕਹਿੰਦੇ ਨੇ ਕਿ ਕਸ਼ਮੀਰ ਉੱਤੇ ਪਹਿਲਾਂ ਵੀ ਫਿਲਮਾਂ ਬਣੀਆਂ ਨੇ, ਮਿਸ਼ਨ ਕਸ਼ਮੀਰ, ਲਮਾ, ਜਿਸ ਦੇ ਵਿੱਚ ਭਾਰਤ ਪਾਕਿਸਤਾਨ ਸਭ ਦੀ ਆਲੋਚਨਾ ਹੈ। ਇਹ ਉਹ ਫਿਲਮ ਹੈ ਜੋ ਸੱਤਾ ਖਿਲਾਫ ਆਵਾਜ਼ ਚੁੱਕਦੀਆਂ ਸਨ, ਪਰ
ਉਹ ਫਿਲਮਾਂ ਇਸਲਾਮੋਫੋਬਿਕ ਨਹੀਂ ਹਨ। ਉਹ ਵਿਖਾਉਂਦੀਆਂ ਸਨ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਸਹੀ ਨਹੀਂ ਹੈ, ਨਾ ਹਿੰਦੂਆਂ ਦੇ ਨਾਲ ਨਾ ਮੁਸਲਮਾਨਾਂ ਦੇ ਨਾਲ। ਪਰ ਅੱਜ ਦੇ ਸਿਆਸੀ ਹਾਲਾਤਾਂ ਵਿੱਚ ਸਿਨੇਮਾ ਨੂੰ ਪ੍ਰੋਪੇਗੰਡੇ ਦਾ ਹਥਿਆਰ ਬਣਾ ਲਿਆ ਗਿਆ ਹੈ। ਇਤਿਹਾਸ ਦੁਬਾਰਾ ਲਿਖਣ ਦੀ ਕੋਸ਼ਿਸ਼ ਹੋ ਰਹੀ ਹੈ। ਭਾਵੇਂ ਕਿਤਾਬਾਂ ਹੋਣ ਜਾਂ ਫਿਲਮਾਂ, ਹੁਣ ਤਾਂ ਬਹਿਸ ਇਸ ਗੱਲ ਉੱਤੇ ਛਿੜੀ ਹੈ ਕਿ ਕੀ ਸਿਆਸਤਦਾਨ ਦੀ ਕੇਰਲਾ ਸਟੋਰੀ, ਦਾ ਕਸ਼ਮੀਰ ਫਾਈਲਸ ਵਰਗੀਆਂ ਫਿਲਮਾਂ ਦਾ ਇਸਤੇਮਾਲ ਪ੍ਰੋਪੇਗੰਡਾ ਕਰਨ ਲਈ ਕਰਦੇ ਨੇ, ਜਾਂ ਇਹ ਹੈ ਕਿ ਕਈ ਫਿਲਮ ਮੇਕਰ ਜਾਣਬੁੱਝ ਕੇ ਪ੍ਰੋਪੇਗੰਡਾ ਵਾਲੀਆਂ ਫਿਲਮਾਂ ਬਣਾਉਂਦੇ ਨੇ। में दफन हो चुकी है। Please welcome director Sudipta Sen. Is there a conscious thought in you today to do something, not just money making, but you know? The very talented team behind the Kerala story. And you know, and I think we should keep having conversations, and I don't think anything should be banned. I have a right, like I told Vivek, to like or not like his film, just as he has a right to talk, and I have a right to discuss his film in public because now it is in public domain, just as he has the right to discuss mine. There is definitely an attack on Bollywood, and I'm on the margins, and I don't agree with. We are not one homogeneous whole where we agree on anything, but in this matter, I think we should all be united and speak as one. And you know, I may have my own difference of opinion and complaints about my industry, which I have a right to, but I definitely think it's Bollywood is being attacked and singled out, and there is an agenda behind it. And मैं इंटरव्यू करने गया था, ये 2015-2016 की बात है। दो दरवाजा की जो पार्ट है, इतना सा स्पेस था जिनमें से लाइट आ रहा था, उसी लाइट में मैंने इन लड़कियों की इंटरव्यू किया था। तो आप समझ सकते हैं कि इनकी इमोशन की, इनकी खुलेपन की, इनकी आज़ादी की, जिस तरह लोगों ने मिसयूज किए और उनको इस मुकाम में खड़ा कर दिए थे, वही था हमारी इस फिल्म बनाने की इंस्पिरेशन। Yeah, basically there are many, I have seen many, you know, trailers, many movies are coming out in the market, and especially they are all paid news, because I think so nowadays producer, director, you know, they are making the propagandas to earn the public this thing, and also politicians and all, they are also, you know, following that pattern, so that, you know, basically people should more and more should be influenced with their parties or that this thing. So yes, there are paid news coming in the market. ये सब माउथपीस है, जैसा वकील प्रोडक्शन आप वकील को पैसा दिया वो प्रोडक्शन प्रेजेंटेशन और लाइज है, वैसा ही चार्जशीट प्रोडक्शन प्रेजेंटेशन जो पैसा देते हैं उसके सरकार बोलते हैं, वैसा ही चार्जशीट बनता है, पुलिस बनता है, उसके विरुद्ध जा नहीं सकते है कि नहीं। आप किसी के लिए काम कर रहे हैं, अभी ये वो देखेगा, वो एडिट कर देगा, तो ये क्या है, ये एक तरफी है। We saw it in Italy, and we have seen that in the past in India also, that people have ended up promoting the films, the politics, the icons of the ruling party and of the ruling class. The same thing is happening in India since 2014. It's much more now because this is possibly in the last several decades, this is possibly the most ideologically propelled regime India has ever seen. It has a clear-cut ideology. It becomes very important because they want to erase a certain narrative and then reinvent a new narrative, create a similar kind of situation which they have done through the films like the Kashmir Files and the Kerala Files. So the same thing is being done by these films to take hatred to the people. You just do not have political leaders, or the social media are not the only vehicles being used to create prejudice against the minorities, the religious minorities, Muslims and the Christians basically. ਕੈਨੇਡਾ ਦੇ ਦੂਰ ਉੱਤਰ ਦੇ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਦੇ ਵਸਨੀਕਾਂ ਨੂੰ ਸ਼ਹਿਰ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਨੇ। ਅਧਿਕਾਰੀਆਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਹਫ਼ਤੇ ਦੇ ਅੰਤ ਤੱਕ ਜੰਗਲ ਦੀ ਅੱਗ ਇਸ ਖੇਤਰ ਦੇ ਵਿੱਚ ਪਹੁੰਚ ਸਕਦੀ ਹੈ। ਕੈਨੇਡਾ ਦੇ ਉੱਤਰੀ ਗੋਲਸਫਾਇਰ ਦੇ ਬਹੁਤ ਸਾਰੇ ਹਿੱਸੇ ਦੇ ਵਿੱਚ ਇੱਕ ਬਹੁਤ ਹੀ ਗਰਮ ਅਤੇ ਵਿਨਾਸ਼ਕਾਰੀ ਗਰਮੀ ਦੇ ਮੌਸਮ ਦੇ ਵਿੱਚ ਕੈਨੇਡਾ ਦੇ ਵਿੱਚ ਇਸ ਸਮੇਂ 1000 ਤੋਂ ਵੱਧ ਜੰਗਲੀ ਅੱਗਾਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਲਗਭਗ 230 ਉੱਤਰ ਪੱਛਮੀ ਪ੍ਰਦੇਸ਼ਾਂ ਦੇ ਵਿੱਚ ਨੇ।
ਉੱਤਰ ਪੱਛਮੀ ਪ੍ਰਦੇਸ਼ਾਂ ਦੇ ਵਾਤਾਵਰਣ ਮੰਤਰੀ ਸ਼ੇਨ ਨੇ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਕਿਹਾ ਹੈ ਕਿ ਅਫਸੋਸ ਦੀ ਗੱਲ ਹੈ ਕਿ ਯੈਲੋ ਨਾਈਫ ਦੇ ਪੱਛਮ ਦੇ ਵਿੱਚ ਲੱਗੀ ਅੱਗ ਦੇ ਨਾਲ ਸਾਡੀ ਜੰਗਲੀ ਅੱਗ ਦੀ ਸਥਿਤੀ ਬਦਤਰ ਹੋ ਚੁੱਕੀ ਹੈ। ਹੁਣ ਸ਼ਹਿਰ ਦੇ ਲਈ ਅਸਲ ਖਤਰਾ ਬਣਿਆ ਹੋਇਆ ਹੈ। ਉਹਨਾਂ ਨੇ ਸ਼ਹਿਰ ਦੇ ਲਗਭਗ 20,000 ਵਸਨੀਕਾਂ ਨੂੰ ਸ਼ੁੱਕਰਵਾਰ ਦੁਪਹਿਰ ਤੱਕ ਸ਼ਹਿਰ ਛੱਡਣ ਦਾ ਹੁਕਮ ਦਿੱਤਾ ਹੈ। ਦੱਖਣ ਵੱਲ ਸਿਰਫ ਇੱਕ ਹਾਈਵੇ ਖੁੱਲ੍ਹਾ ਹੈ। ਵਪਾਰਕ ਅਤੇ ਫੌਜੀ ਉਡਾਣਾਂ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਕਸ ਉੱਤੇ ਕਿਹਾ ਹੈ ਕਿ ਓਟਵਾ ਜਿੰਨੀ ਸੰਭਵ ਹੋ ਸਕੇ ਸਹਾਇਤਾ ਕਰੇਗਾ। ਥੌਮਸਨ ਨੇ ਕਿਹਾ ਹੈ ਕਿ ਮੈਂ ਇਸ ਗੱਲ ਉੱਤੇ ਜ਼ੋਰ ਦੇਣਾ ਚਾਹੁੰਦਾ ਹਾਂ ਕਿ ਸ਼ਹਿਰ ਤੁਰੰਤ ਖਤਰੇ ਵਿੱਚ ਨਹੀਂ ਹੈ, ਪਰ ਬਾਰਿਸ਼ ਤੋਂ ਬਿਨਾਂ ਇਹ ਸੰਭਵ ਹੈ ਕਿ ਅੱਗ ਹਫ਼ਤੇ ਦੇ ਅੰਤ ਤੱਕ ਸ਼ਹਿਰ ਦੇ ਬਾਹਰੀ ਹਿੱਸੇ ਤੱਕ ਪਹੁੰਚ ਜਾਵੇਗੀ। ਤੇਜ਼ ਹਵਾਵਾਂ ਨੇ ਅੱਗ ਦੀਆਂ ਲਪਟਾਂ ਨੂੰ ਭੜਕਾਇਆ ਹੈ ਅਤੇ ਕਈ ਕਸਬਿਆਂ ਅਤੇ ਆਦਿਵਾਸੀ ਭਾਈਚਾਰਿਆਂ ਨੂੰ ਪਹਿਲਾਂ ਹੀ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਸਨ। ਪਾਕਿਸਤਾਨੀ ਰਾਜਧਾਨੀ ਇਸਲਾਮਾਬਾਦ ਵਿੱਚ ਤਾਲਿਬਾਨ ਦੀ ਸੱਤਾ ਵਿੱਚ ਵਾਪਸੀ ਦੀ ਦੂਜੀ ਵਰ੍ਹੇਗੰਢ ਉੱਤੇ ਅਫਗਾਨ ਪ੍ਰਵਾਸੀ ਔਰਤਾਂ ਵੱਲੋਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਤਾਲਿਬਾਨ ਇੱਕ ਕੱਟੜਪੰਥੀ ਇਸਲਾਮੀ ਸਮੂਹ ਹੈ ਜਿਸ ਨੇ ਪਹਿਲਾਂ 1990 ਦੇ ਵਿੱਚ ਅਫਗਾਨਿਸਤਾਨ ਉੱਤੇ ਰਾਜ ਕੀਤਾ ਸੀ ਅਤੇ ਹੁਣ 2021 ਵਿੱਚ ਸੱਤਾ ਸੰਭਾਲੀ ਹੈ ਅਤੇ ਇਸ ਨੇ ਸ਼ੁਰੂ ਦੇ ਵਿੱਚ ਇਹ ਵਾਅਦਾ ਵੀ ਕੀਤਾ ਸੀ ਕਿ ਔਰਤਾਂ ਨੂੰ ਯੂਨੀਵਰਸਿਟੀਆਂ ਤੱਕ ਆਪਣੀ ਸਿੱਖਿਆ ਜਾਰੀ ਰੱਖਣ ਦੀ ਇਜਾਜ਼ਤ ਦਿੱਤੀ ਜਾਵੇਗੀ, ਪਰ ਇਸ ਤੋਂ ਬਾਅਦ ਇਸ ਨੇ ਸਖਤੀ ਕੀਤੀ ਹੈ। ਲੜਕੀਆਂ ਲਈ ਸੈਕੰਡਰੀ ਸਕੂਲ ਬੰਦ ਹੋ ਗਏ ਨੇ ਅਤੇ ਔਰਤਾਂ ਨੂੰ ਯੂਨੀਵਰਸਿਟੀ ਦੇ ਵਿੱਚ ਜਾਣ ਅਤੇ ਸੰਯੁਕਤ ਰਾਸ਼ਟਰ ਸਮੇਤ ਗੈਰ ਸਰਕਾਰੀ ਸੰਸਥਾਵਾਂ ਦੇ ਵਿੱਚ ਕੰਮ ਕਰਨ ਉੱਤੇ ਪਾਬੰਦੀ ਲਗਾਈ ਗਈ ਹੈ। ਅਫਗਾਨ ਦੀ ਇੱਕ ਔਰਤ ਅਧਿਕਾਰੀ ਕਾਰਕੁਨ ਮੁਨੀਸ਼ਾ ਮੁਬਾਰੇਜ਼ ਨੇ ਕਿਹਾ ਹੈ ਕਿ ਸਾਨੂੰ ਤਾਲਿਬਾਨ ਦੇ ਖਿਲਾਫ ਆਪਣੇ ਨਾਅਰੇ ਲਿਖਦੇ ਹੋਏ ਲਗਭਗ 2 ਸਾਲ ਹੋ ਚੁੱਕੇ ਨੇ, ਪਰ ਅਜੇ ਵੀ ਅੰਤਰਰਾਸ਼ਟਰੀ ਭਾਈਚਾਰਾ ਚੁੱਪ ਹੈ ਅਤੇ ਉਹ ਕੋਈ ਗੱਲ ਨਹੀਂ ਕਰਦੇ ਅਤੇ ਨਾ ਹੀ ਤਾਲਿਬਾਨ ਦੇ ਖਿਲਾਫ ਕੋਈ ਗੰਭੀਰ ਫੈਸਲਾ ਲੈਂਦੇ ਹਨ। Situation of Afghanistan, especially the dark day of 15th of August, and want to raise the voice of people of Afghanistan, the silent people of Afghanistan, that they lost all their rights from the society, also especially about the women, that they are not allowed to work, job, or even go to outside. Stop terrorism! Stop terrorism! Taliban are liar! Taliban are liar! Taliban are liar! Taliban are liar! در شما نبود مگر خودتان فامیل About 2 years that we raise our voice and also slogans against the Taliban, but still now the international community are silent and they do not talk or take any serious decision against the Taliban. Once again, we came here and we shout and we loud our voice, and we want to the international community to pay attention to the situation of Afghanistan. ਦੂਜੇ ਵਿਸ਼ਵ ਯੁੱਧ ਦੇ ਦੌਰਾਨ ਵਿਰੋਧ ਲੜਾਕਿਆਂ ਵੱਲੋਂ ਮਾਰੇ ਗਏ ਦਰਜਨਾਂ ਜਰਮਨ ਸੈਨਿਕਾਂ ਦੇ ਅਵਸ਼ੇਸ਼ਾਂ ਲਈ ਮਜ਼ਦੂਰਾਂ ਨੇ ਬੁੱਧਵਾਰ ਨੂੰ ਮੱਧ ਫਰਾਂਸ ਦੇ ਵਿੱਚ ਖੁਦਾਈ ਸ਼ੁਰੂ ਕੀਤੀ। ਸਥਾਨਕ ਅਧਿਕਾਰੀਆਂ ਨੇ ਜੁਲਾਈ ਦੇ ਵਿੱਚ ਕਿਹਾ ਸੀ ਕਿ ਇੱਕ 98 ਸਾਲਾ ਸਾਬਕਾ ਪ੍ਰਤੀਰੋਧਕ ਲੜਾਕੇ ਦੇ ਕਤਲਾਂ ਦੇ ਦਾਅਵਿਆਂ ਦੇ ਜਨਤਕ ਹੋਣ ਤੋਂ ਬਾਅਦ ਕੋਰੇਜ਼ ਵਿਭਾਗ ਦੇ ਵਿੱਚ ਮੇਮੈਕ ਦੇ ਨੇੜੇ ਇੱਕ ਸੰਭਾਵਿਤ ਸਮੂਹਿਕ ਕਬਰ ਮਿਲੀ ਸੀ। ਮੈਮੋਕ ਦੇ ਮੇਅਰ ਨੇ ਦੱਸਿਆ ਹੈ ਕਿ ਜੇ ਖੁਦਾਈ ਸਫਲ ਰਹੀ ਤਾਂ 80 ਸਾਲਾਂ ਤੋਂ ਭੁੱਲੇ ਹੋਏ ਇਹਨਾਂ ਜਰਮਨ ਫੌਜੀਆਂ ਦੀਆਂ ਲਾਸ਼ਾਂ ਨੂੰ ਬਾਹਰ ਕੱਢਿਆ ਜਾ ਸਕਦਾ ਹੈ। ਸਾਬਕਾ ਲੜਾਕੂ ਐਡਮੰਡ ਰੇਵਿਲ ਨੇ ਹਾਲ ਹੀ ਦੇ ਸਾਲਾਂ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਕਿਵੇਂ 46 ਜਰਮਨ ਫੌਜੀਆਂ ਦੇ ਇੱਕ ਸਮੂਹ ਅਤੇ ਇੱਕ ਫਰਾਂਸੀਸੀ ਔਰਤ ਨੂੰ 12 ਜੂਨ 1944 ਨੂੰ ਕਬਜ਼ਾਧਾਰੀ ਫੌਜਾਂ ਦੇ ਨਾਲ ਸਹਿਯੋਗ ਕਰਨ ਦੇ ਸ਼ੱਕ ਦੇ ਵਿੱਚ ਮੌਤ ਦੀ ਸਜ਼ਾ ਦਿੱਤੀ ਗਈ ਸੀ। ਉਹ ਇੱਕ ਕਮਿਊਨਿਸਟ ਗੱਠਜੋੜ ਵਾਲੇ ਸਥਾਨਕ ਪੱਖਪਾਤੀ ਸਮੂਹ ਦਾ ਮੈਂਬਰ ਸੀ ਜਿਸ ਨੇ ਮੇਮੈਕ ਦੇ ਨੇੜੇ ਇੱਕ ਜੰਗਲੀ ਪਹਾੜੀ ਉੱਤੇ ਕਤਲੇਆਮ ਕੀਤੇ ਸਨ। ਜ਼ਿਕਰਯੋਗ ਹੈ ਕਿ ਇਹ ਖੁਦਾਈ 27 ਅਗਸਤ ਤੱਕ ਚੱਲੇਗੀ ਅਤੇ ਪਿਛਲੀ ਖੁਦਾਈ 1960 ਦੇ ਦਹਾਕੇ ਦੇ ਵਿੱਚ ਗੁਪਤ ਰੂਪ ਦੇ ਵਿੱਚ ਕੀਤੀ ਗਈ ਸੀ, ਜਿਸ ਦੇ ਵਿੱਚ 11 ਲਾਸ਼ਾਂ ਕੱਢੀਆਂ ਗਈਆਂ ਸਨ। ਸਕਾਰਦੋਬਰੀ ਝੀਲ ਦੇ ਖੋਖਲੇ ਪਾਣੀਆਂ ਦੇ ਵਿੱਚ ਮਛੇਰੇ ਇਤਾਲਵੀ ਪਸੰਦੀਦਾ ਸਪੈਗੇਟੀ ਐਲੋ ਵੋਂਗੋਲ ਦੇ ਲਈ ਮਸਲਾਂ ਅਤੇ ਸੀਪਾਂ ਦੇ ਨਾਲ
ਕਲੇਮ ਫੜਦੇ ਹਨ, ਪਰ ਹੁਣ ਉਹਨਾਂ ਦੇ ਕਾਰੋਬਾਰ ਦੇ ਲਈ ਖਤਰਾ ਪੈਦਾ ਹੋ ਗਿਆ ਹੈ। ਨੀਲਾ ਕੇਕੜੀ ਉੱਤਰੀ ਅਮਰੀਕਾ ਦੇ ਐਟਲਾਂਟਿਕ ਤੱਟ ਦਾ ਮੂਲ ਨਿਵਾਸੀ ਭੂਮੱਧ ਸਾਗਰ ਦੇ ਵਿੱਚ ਸਾਲਾਂ ਤੋਂ ਮੌਜੂਦ ਹੈ, ਪਰ ਇਟਲੀ ਦੇ ਉੱਤਰ ਪੂਰਬੀ ਤੱਟ ਤੋਂ ਹਾਲ ਹੀ ਦੇ ਮਹੀਨਿਆਂ ਵਿੱਚ ਇੱਕ ਗੰਭੀਰ ਸਮੱਸਿਆ ਬਣ ਗਿਆ ਹੈ। ਗਿਆਨਲੂਕਾ ਟਰਾਵਲਗੀਆ ਇੱਕ 52 ਸਾਲਾ ਕਿਸਾਨ ਨੇ ਕਿਹਾ ਹੈ ਕਿ ਨੀਲੇ ਕੇਕੜੇ ਸਭ ਕੁਝ ਖਾ ਰਹੇ ਨੇ ਅਤੇ ਝੀਲ ਦਾ ਇਹ ਹਿੱਸਾ ਮਾਰੂਥਲ ਬਣਦਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਦੇ ਸਾਥੀ ਕਿਸਾਨਾਂ ਦਾ ਵੀ ਇਹੀ ਮਾਮਲਾ ਹੈ। ਉਹ ਹੁਣ ਆਪਣਾ ਜਾਲ ਵੀ ਨਹੀਂ ਸੁੱਟ ਸਕਦੇ ਕਿਉਂਕਿ ਕੇਕੜੇ ਜਾਲਾਂ ਦੇ ਵਿੱਚ ਤੈਰਦੇ ਹਨ ਅਤੇ ਉਹਨਾਂ ਨੂੰ ਤੋੜ ਦਿੰਦੇ ਨੇ। ਤੇ ਉਧਰ ਰੂਸ ਨੇ ਪਿਛਲੇ ਦਿਨੀ ਪੱਛਮੀ ਯੂਕਰੇਨ ਦੇ ਸ਼ਹਿਰ ਲੁਸਕ ਦੇ ਵਿੱਚ ਮਿਜ਼ਾਈਲਾਂ ਦਾਗੀਆਂ ਨੇ, ਜਿਸ ਦੇ ਵਿੱਚ 3 ਸ਼ਹਿਰੀ ਮਾਰੇ ਗਏ ਨੇ। ਯੂਕਰੇਨ ਦੇ ਇਸ ਇਲਾਕੇ ਦੇ ਵਿੱਚ ਰੂਸ ਵੱਲੋਂ ਕੀਤਾ ਗਿਆ ਇਹ ਹੁਣ ਤੱਕ ਦਾ ਸਭ ਤੋਂ ਮਾਰੂ ਹਮਲਾ ਹੈ। ਪੱਛਮੀ ਯੂਕਰੇਨ ਦੇ ਸਭ ਤੋਂ ਵੱਡੇ ਸ਼ਹਿਰ ਲਵੀਵ ਦੇ ਖੇਡ ਦੇ ਮੈਦਾਨ ਦੇ ਵਿੱਚ ਰੂਸ ਦੀਆਂ 3 ਦਰਜਨ ਮਿਜ਼ਾਈਲਾਂ ਦੀ ਵਾਛੜ ਆਈ, ਜਿਸ ਨਾਲ ਭਿਆਨਕ ਅੱਗ ਦਾ ਭਾਂਬੜ ਮਚਿਆ ਤੇ ਨਾਲ ਪੈਂਦੀ ਇੱਕ 5 ਮੰਜ਼ਿਲਾ ਰਿਹਾਇਸ਼ੀ ਇਮਾਰਤ ਸੜ ਕੇ ਸੁਆਹ ਹੋ ਗਈ। ਇਹ ਹਮਲਾ ਰੂਸ ਦੇ ਡਿਫੈਂਸ ਮਿਨਿਸਟਰ ਦੇ ਉਸ ਬਿਆਨ ਤੋਂ ਬਾਅਦ ਹੋਇਆ ਹੈ, ਜਿਸ ਦੇ ਵਿੱਚ ਉਸਨੇ ਕਿਹਾ ਸੀ ਕਿ ਯੂਕਰੇਨ ਕੋਲ ਫੌਜੀ ਸਾਧਨਾਂ ਦੀ ਘਾਟ ਹੈ। ਉਸਦੇ ਮਹਿਕਮੇ ਦਾ ਕਹਿਣਾ ਹੈ ਕਿ ਇਸ ਹਮਲੇ ਦਾ ਨਿਸ਼ਾਨਾ ਯੂਕਰੇਨ ਦੇ ਮਿਲਟਰੀ ਇੰਡਸਟਰੀਅਲ ਕੰਪਲੈਕਸ ਸੀ, ਜਿਸ ਦਾ ਕਿ ਵੱਡਾ ਨੁਕਸਾਨ ਹੋਇਆ ਹੈ। ਦੂਜੇ ਪਾਸੇ ਯੂਕਰੇਨ ਨੇ ਕਿਹਾ ਹੈ ਕਿ ਇਸ ਦੀ ਫੌਜਾਂ ਨੇ ਕਾਲੇ ਸਾਗਰ ਵਿੱਚ ਤਾਇਨਾਤ ਰੂਸ ਦੇ ਜੰਗੀ ਜਹਾਜ਼ਾਂ ਅਤੇ ਰੂਸੀ ਜ਼ਮੀਨ ਤੋਂ ਦਾਗੀਆਂ ਗਈਆਂ 28 ਮਿਜ਼ਾਈਲਾਂ ਵਿੱਚੋਂ 16 ਨੂੰ ਡੇਗ ਦਿੱਤਾ ਹੈ। ਪ੍ਰਿੰਸ ਐਡਵਰਡ ਆਈਲੈਂਡ ਦੇ ਦੌਰੇ ਦੌਰਾਨ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਵਰ ਨੇ ਫਿਊਲ ਦੀਆਂ ਕੀਮਤਾਂ ਵਿੱਚ ਵਾਧੇ ਨੂੰ ਲੈ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਨਿਸ਼ਾਨਾ ਸਾਧਿਆ। ਪੋਲੀਵਰ ਨੇ ਕਿਹਾ ਹੈ ਕਿ ਪਿਛਲੇ ਮਹੀਨੇ ਦੇ ਸ਼ੁਰੂ ਦੇ ਵਿੱਚ ਕਾਰਬਨ ਟੈਕਸ ਦੇ ਲਾਗੂ ਹੋਣ ਤੋਂ ਬਾਅਦ ਐਟਲਾਂਟਿਕ ਕੈਨੇਡਾ ਵਿੱਚ ਗੈਸ ਦੀਆਂ ਕੀਮਤਾਂ ਅਸਮਾਨੀ ਚੜ੍ਹ ਚੁੱਕੀਆਂ ਨੇ, ਜਿਸ ਕਾਰਨ ਲੋਕ ਮਹਿੰਗਾਈ ਦੀ ਮਾਰ ਚੱਲ ਰਹੇ ਨੇ। ਪੋਲੀਵਰ ਨੇ ਕਿਹਾ ਹੈ ਕਿ ਜੇਕਰ ਅਗਲੀਆਂ ਚੋਣਾਂ ਵਿੱਚ ਉਹਨਾਂ ਦੀ ਸਰਕਾਰ ਬਣਦੀ ਹੈ ਤਾਂ ਉਹ ਕੀਮਤਾਂ ਅਤੇ ਟੈਕਸ ਨੂੰ ਘਟਾਉਣ ਦਾ ਯਤਨ ਕਰਨਗੇ। It's great to be here in Prince Edward Island for my Axe the Tax tour. And boy, is that tour ever timely. Look at Trudeau's tax right there, 185.8. Gas prices have skyrocketed across Atlantic Canada since Trudeau's tax took effect at the beginning of last month. And now the devastating consequences are hitting grocery stores. Just this week, we saw the inflation numbers out, and food inflation was worse in Prince Edward Island than anywhere else. The Atlantic provinces were among the worst anywhere in Canada. That corresponds with the coming into force of the carbon tax. Higher taxes on the farmers who make the food and the truckers who ship the food means higher taxes on all who buy the food. The Trudeau tax is a food tax. And that's why I announced today to all Prince Edward Islanders and Atlantic Canadians that a Pierre Poilievre-led common sense Conservative government will axe the tax to bring home lower prices for everyone. But that's not the only way that Trudeau and his Liberal team have failed Atlantic Canadians and Islanders in particular. We see that months after the international panel found that PEI seed potatoes are safe, the federal government in Canada continues to block their legitimate export to the United States, harming the potato farmers who are a key part of the local economy in this province. Trudeau does nothing to defend the farmers of this province. He takes the people in Prince Edward Island for granted, even though he has all 4 seats here. What does he give them in return? ਤੇ ਹੁਣ ਗੱਲ ਕਰਦੇ ਹਾਂ ਪੰਜਾਬ ਦੀ। ਤਾਂ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਹੋਈ ਹੈ। ਲੋਕ ਘਰਾਂ ਨੂੰ ਛੱਡ ਕੇ ਜਾਣ ਲਈ ਮਜਬੂਰ ਨੇ ਅਤੇ ਸਰਕਾਰਾਂ ਵੱਲੋਂ ਕੀਤੇ ਜਾ ਰਹੇ ਪ੍ਰਬੰਧ ਨਾਕਾਫੀ ਸਾਬਤ ਹੋ ਰਹੇ ਨੇ। ਦੱਸ ਦਈਏ ਕਿ ਹੁਣ ਲੋਕਾਂ ਦੀ ਮਦਦ ਦੇ ਲਈ NDRF ਦੀਆਂ ਟੀਮਾਂ ਲਾਈਆਂ ਗਈਆਂ ਨੇ, ਜਿਨ੍ਹਾਂ ਦੀ ਮਦਦ ਨਾਲ ਘਰਾਂ ਦੇ ਵਿੱਚ ਫਸੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਪੰਜਾਬ ਦੇ ਗੁਰਦਾਸਪੁਰ ਦੀਆਂ ਨੇ, ਜਿੱਥੇ ਹੜ੍ਹਾਂ ਕਾਰਨ ਜਨਜੀਵਨ ਕਾਫੀ ਪ੍ਰਭਾਵਿਤ ਹੋ ਚੁੱਕਿਆ ਹੈ। और हमें डिस्ट्रिक्ट एडमिनिस्ट्रेशन ने बताया है जो आसपास के गांव में जहां पानी है और रेस्क्यू की ज़रूरत है वहां पे हमारी टीम आ चुकी है। अभी हमारी टोटल 4 टीमें हैं, 4 बोट के साथ अलग अलग गांव में जा रही है वो। और हमारा मेन मकसद है गांव वालों तक राशन पानी पहुंचाना, और जो लोग
बाहर आना चाहते हैं, जिनके घरों में पानी है, जिनके घरों में राशन सप्लाई ख़त्म हो रही है, उन सभी लोगों को बाहर तक रेस्क्यू करके लाना और उनको रेस्क्यू कैंप में भेजना। तो आज ये पूरे दिन चलेगा हमारा रेस्क्यू ऑपरेशन लास्ट लाइट तक, और उसके बाद भी ज़रूरत पड़ेगी तो हम और भी कार्रवाई करेंगे। देखो जी, पानी थोड़ा पिछों का फ्लो लगातार चल ही रहा है पीछे से अपने पोंग डैम से। अब यहाँ पे हम आए हुए हैं कानूवान एरिया, बेट का इलाका। यहाँ पे कल रात को काफ़ी पानी जो आ गया है गांव में, 4 से 5 फीट पानी है। नायब साहब आए हुए हैं, मैं हूँ, एसएसपी साहब भी आगे गए हुए हैं। हम देखने आए हुए हैं कितना वो यहाँ पे एरिया डैमेज हुआ है, सो दैट अगर आर्मी या बीएसएफ की ज़रूरत पड़ती है यहाँ पे, एनडीआरएफ की, तो हम यहाँ पे अपने जवान भी भेज सकें। पर अभी जो हमने देखा है, लोगों को रेस्क्यू करने की अभी तक नौबत नहीं आई है। अगर किसी को राशन पानी या कोई सेहत संबंधी कोई सुविधा चाहिए, वो हम देखने आए हैं। तो एक बार ये एरिया असेस करके फिर यहाँ पे हम जो रसद पानी है वो पहुँचाएंगे। लोगों को घबराने की जरूरत नहीं है, क्योंकि पोंग डैम से जो पानी है वो कल शाम से कम हो चुका है ऑलरेडी। अभी भी दोपहर में जो है और कम किया जाएगा, तो पीछे से जो लगातार फ्लो कम नहीं होगा। तो आप सब हौसला बनाए रखिए, हम प्रशासन आपकी मदद में तैयार है। हमने लगभग 5000 लोग जो हैं वो इवैक्यूएट करवा लिए थे पानी आने से पहले, और कुछ लोग जो घरों में रह भी गए थे चेतावनी के बावजूद। कल से लगभग 500 जो लोग हैं हम रेस्क्यू कर चुके हैं गुरदासपुर और बटाला की। तो आज भी, क्योंकि आज तीसरा दिन है और लोग मदद के लिए, रेस्क्यू के लिए बोलेंगे, तो आज भी काफ़ी लोगों को हमने रेस्क्यू करना है। तो लगभग हमारी 16 से 17 जो टीमें हैं वो इस वक्त पानी में बोट के माध्यम से घूम रही हैं। उनके साथ डॉक्टर्स की टीम भी हमने भेजी है, राशन पानी भी भेजा है। तो शाम तक और जो नंबर है, उसी वक्त जैसे ही वो टोल फ्री पे कोई भी कंप्लेंट आती है, मेरा एक सारी 4 टीम मेंबर्स का व्हाट्सएप ग्रुप बना हुआ है, उसी वक्त उसमें एनडीआरएफ, आर्मी, बीएसएफ के आ जाते हैं। उसी वक्त मैसेज आता है, विद इन 15 मिनट उसकी तरफ हम पहुंचाने की कोशिश करते हैं। मेरी जी लोगों को यही अपील है कि सबको पता है, कॉमन सेंस, इतना पानी आया हुआ है, बार बार हम चेतावनी दे रहे हैं, फिर भी पेरेंट्स जो माँ बाप हैं, बुजुर्ग हैं, वो बच्चों का ध्यान रखें। पानी देखने के बहाने, नहाने के बहाने, बाढ़ वाले दरिया में नहाने अगर कोई जा रहा है तो ये पेरेंट्स को ही देखना पड़ेगा। इसमें प्रशासन ज़्यादा कुछ नहीं कर पाएगा। वो बच्चों की बड़ी अनफॉर्चुनेट डेथ हुई वहाँ पे, वो खाने गए थे या देखने गए थे, उनका पैर स्लिप हो गया, उनकी जो बॉडी है मिल गई है। बट मेरी अपील यही है कि आप अपने थोड़ा बच्चों का ध्यान रखें। बेहतर हो रही है, परसों से कल बेहतर था, कल से आज बेहतर है और आगे बेहतर ही होती है। सो फिलहाल ਦੇ ਲਈ ਵਰਲਡ ਨਿਊਜ਼ ਬੁਲੇਟਿਨ ਦੇ ਵਿੱਚ ਇੰਨਾ ਹੀ, ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।